अस्सलामुअलैकुम। वालेकुम सलाम। प्यारे भाई की हाल है? शुक्र अल्लाह दा। सब तो पहला आपका नाम दसो भाई। इरफान भाई। इरफान साहब, जिथे थोड़ा आलुआ स्टाक है, आलुआ काम कर रहे, केड़ा इलाका है? ये दुपालपुर दा इलाका है। हाँ जी, दुपालपुर ची आंदा तकरीबन मेन तो 1 किलोमीटर है। पिंड का नाम दस दो ना। दोड़ी, तहसील दुपालपुर, जिला उकाड़ा। दुपालपुर जिला उकाड़ा, कसूर ले आओ तो पेट्रोल चौकी। हाँ जी, एवं गल है, कौड़े सियाल पेट्रोली चौकी तो स्टाफ निकलता। हाँ जी, उस तो बाद राजो वाली साइड तो आओ, उकाड़ा शहर राजोवाल। हाँ जी, पुलां तो अगली साइड से 2 किलोमीटर अगे पिंड है जी, मेन दे उत्ते जी। हाँ जी। अच्छा प्यारे भाई, अज मेरे फार्मर हजरात वास्ते की खुशखबरियां ने। माशाला बड़े परेशान ने, अज परेशानी का हल दस दो भाई जी। उन्होंने वास्ते परेशानी दाल मैं लेके आया। हाँ, आलू। अच्छा, बिल्कुल साफ सुथरी गोली मैं भरी है। हाँ जी, अगे भी मैं दे रहा, कई दोस्त ले भी गए ने। हाँ जी, हाँ जी, तकरीबन इधर कोई मिट्टी नहीं, कोई ना पैंदा खराब आलू नहीं पाया हुआ। अच्छा, बिल्कुल साफ सुथरा पैक किया हुआ बंदे नु देना आपा। अच्छा, यानी के जेड़े फार्मर हजरात ने उन्हें तो देना है। हाँ जी। अच्छा, उन्होंने वास्ते की ऑफर है, की रेट तुम देवोगे? विथ जाली। वेद जाली, कोई किराया नहीं, कोई ना पैंदा लेबर का किराया नहीं, कोई जाली दे पैसे नहीं। हाँ जी, तकरीबन 8 रुपये किलो। 8 रुपये किलो लेबर समेत। हाँ जी, अगर कोई इस तो घट देने दे ते फिर लोडिंग दे पैसे वो ना दे भरने पैन दे, यानी कि जो तो लोडिंग करेगा। हाँ जी, वो रेट की होएगा? 7.5 रुपये। 7.5 रुपये। हाँ जी, अगर 7.5 रुपये लेंदे फिर लेबर का खर्चा ओना देना है। हाँ जी, यानी कि गड्डी भरन दा। हाँ जी, इंज गल है ना, गल्लां सच्चियां ते सुचियां होनियां चाहीदियां। अच्छा, जेड़ा आलू तुसी विखा रहे जे प्यारे भाई, ए आलू। हाँ जी, ए बच्चियां वास्ते सही है? बिल्कुल जी साहब, बंदे खा बंदे लेके जा रहे ने। छोटा आलू है तो मैं खोल के दिखा दे। नहीं नहीं, रहने दो, खोल रहे बिचो, जाली से नजर आ रहा है। नहीं, वो और चीज है, जाली जी बंदे आ रहे ने, खरे पैक कीता और शाय। अच्छा अच्छा, हां ठीक है जी। लो जी भाईजान, शिकवे शिकायत दूर। आलू आ गया भाई इरफान दा, जिने असि लोड करांदे पावांदे। बस वाह भाई वाह, आ वेखो जी, बिल्कुल सही है। आलू चेक करो जी, क्वालिटी वाला माल, मिट्टी नहीं हैगी। वेखो जी, साफ आलू जी। अच्छा, मैं मिसाल तौर कोई लाहौर लेंदा, कोई इस्लामाबाद लेंदा, कोई कराची लेंदा, उनका की गड्डी का किराया होगा ते की हिसाब किताब होगा? किराया तुहा देना या ओना भरना? किराया भाई जी ओना देना है। अच्छा, लाहौर का किराया है जी 120 रुपये बोरी का। हाँ जी, इस्लामाबाद का किराया है जी तकरीबन 200 रुपया, 220 रुपये। अगर अगर एक दो को लेंदा, इक्का दुक्का लेंदा, फिर इक्का दुक्का वाला चक्कर कोई नहीं, ओना दे किराया मेरी पर तदा थोड़ा ले जान, किराया ही ओना पैना। किराया ही पैना, ज्यादा हो जाता जे 10 भरन दे तो ओना ज्यादा हो जाता, जे जिनिया ज्यादा बोरियां होंदे ओना किराया ज्यादा हो जाता। अच्छा, जिनिया बोरियां ओना ज्यादा किराया पाएगा, जिनिया ज्यादा बोरियां लाए ओना फायदा होएगा, ओना फायदा ओना दा होएगा, जिनिया घाट होंदियां ओ जिनिया बोरियां घाट होंदियां ओना दा किराया ओना दे पै जाएगा। अच्छा, जेडे आलुआ स्टॉक है, हां जी, ए जालिया तोड़ा किन्ने किलो दा होएगा बर्थी दा? ए भाई जी तकरीबन 60 किलो, 62 किलो भी हुंदा, 70 किलो भी इहदे च हुंदा। 60 किलो, 62 किलो, 70 किलो तक ए जाली दा तोड़ा तोड़ा निकलना। उंज बोरी तकरीबन 100 किलो दी हुंदी है, 110 किलो दी, 122 किलो दी, 122, लेकिन निकलदा थोड़ा। ओ मंडी वाला जेड़ा बंदे आंदे ने भी 7.5 रुपये आपां नूं मिल रहा है जी, 750 बोरी मिल रही है। हां जी, उंदे जी वजन नूं निकलदा 105 किलो, 105 किलो, 5 किलो दे विच 5 किलो मिट्टी निकल आई। अच्छा, मगर बजा 100 रुपये, 100 किलो ਉਹਨੂੰ ਤਕਸੀਮ ਕਰੋ ਨਾ ਪਿਛਾ ਤੁਹਾਨੂੰ ਰੇਟ ਕੀ ਪੈਂਦਾ? ਹਾਂ ਹਾਂ, ਬੰਦੇ ਯਾਰ ਮੰਡੀ ਤੇ ਚੱਲ ਰਹੀ, ਲੇਕਿਨ ਮੰਡੀ ਦੇ ਉਹਦੇ ਵਿੱਚ ਉਹਨਾਂ ਟੋਕ ਵੀ ਭਰੀ ਹੁੰਦੀ, ਮਿੱਟੀ ਵੀ ਭਰੀ ਹੁੰਦੀ, ਉਹ ਸਾਰਾ ਕੁਝ ਉਹਨੂੰ ਪਤਾ, ਮੰਡੀ ਜਾ ਰਿਹਾ, ਮੰਡੀ ਅਸੀਂ ਵੇਚਣਾ। ਅੱਛਾ ਅੱਛਾ ਅੱਛਾ, ਇਹ ਮੈਨੂੰ ਪਤਾ ਹੈ, ਮੈਨੂੰ ਫਾਰਮਾ ਨੇ ਬੁਲਾਮਾ ਦੇਣਾ ਹੈ ਤਾਂ ਉਹਨਾਂ ਸ਼ਿਕਾਇਤ ਕਰਨ ਦੇ। ਬਿਲਕੁਲ ਸਹੀ ਗੱਲ ਹੈ, ਤੇਰੇ ਕੋਲ ਮਾਲ ਅਸੀਂ ਲੈਂਦਾ ਤੇ ਖਰਾਬ ਨਿਕਲਿਆ। ਬਿਲਕੁਲ ਸਹੀ ਗੱਲ ਹੈ, ਆਪਾਂ ਸ਼ਿਕਾਇਤ ਦਾ ਮੌਕਾ ਨਹੀਂ ਉਹਨਾਂ ਨੂੰ ਦੇਣਾ, ਯਾਨੀ ਤੁਸੀਂ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਣਾ। ਹਾਂਜੀ, ਜੇ ਅਗਰ ਕੋਈ ਟੋਕ ਉਹਨਾਂ ਦੇ ਵਿੱਚ ਪਾਉਣੀ ਹੈ ਤੇ ਉਹ ਲਹਿਦਾ ਪੈਕਿੰਗ ਵਿੱਚ ਗਲਣੀ, ਉਹਨਾਂ ਨੂੰ ਦੱਸ ਦੇਣਾ ਵੀ ਇਹਨੀਆਂ ਜਾਲੀਆਂ ਟੋਕ ਹੈ। ਵੇਖਿਆ, ਬੇਈਮਾਨੀ ਤਾਂ ਨਹੀਂ ਕਰੋਗੇ? ਨਾ ਜੀ, ਨਾ ਬੇਈਮਾਨੀ ਨਹੀਂ ਕਰਨੀ। ਦੁਬਾਰਾ ਫਿਰ ਰੇਟ ਮੈਂ ਦੱਸ ਦਿੰਦਾ, ਰੇਟ ਦੱਸ ਦੇ, 7.5 ਰੁਪਏ ਕਿਲੋ ਹੋਵੇਗਾ ਆਲੂ ਜਾਲੀ ਸਮੇਤ, ਉਹਦਾ ਮਿਸਾਲ ਤੌਰ ਤੇ ਲੇਬਰ ਦਾ ਖਰਚਾ ਉਹਨਾਂ ਨੂੰ ਪੈਦਾ। ਹਾਂਜੀ, ਅਗਰ ਉਸੇ ਤਰੀਕੇ ਲੈਂਦੇ ਨੇ ਲੇਬਰ ਸਮੇਤ, ਫਿਰ 8 ਰੁਪਏ ਕਿਲੋ ਦੇਵੋਗੇ? ਠੀਕ ਹੋ ਗਿਆ, ਗੱਲ ਸਹੀ ਹੋ ਗਈ, ਤਾਂ ਕਿ ਦੋਸਤ ਜ਼ਰਾ ਲੇਬਰ ਦਾ ਇੰਨਾ ਖਰਚਾ ਨਹੀਂ ਆਉਂਦਾ ਤੇ ਪਰੇਸ਼ਾਨੀ ਨਾ ਲਿਆ। ਉਹ ਲੇਬਰ ਦਾ ਫੀ ਬੋਰੀ ਦਾ ਕਿੰਨਾ ਖਰਚਾ ਆਉਂਦਾ? ਉਹ 15 ਰੁਪਏ ਬੋਰੀ ਦਾ ਹੈ, ਚਾਹੇ ਜਿੰਨੀਆਂ ਮਰਜ਼ੀ ਬੋਰੀਆਂ ਹੋ ਜਾਣ, ਜਿੰਨੀਆਂ ਮਰਜ਼ੀ ਲੋਡ ਉਹ ਕਰ ਲੈਣ। ਅੱਛਾ, 15 ਰੁਪਏ ਐਪ ਤੋੜੇ ਦਾ, ਤੋੜੇ ਦਾ 40 ਰੁਪਏ ਤੋੜੇ, 15 ਰੁਪਏ ਮਜ਼ਦੂਰੀ ਲੈਂਦੇ ਨਾ ਪੈਂਦਾ ਲੋਡ ਕਰਨ ਦੇ। ਅੱਛਾ ਅੱਛਾ, 15 ਰੁਪਏ ਲੋਡ ਕਰਨ ਦੇ ਲੈਂਦੇ ਮਜ਼ਦੂਰੀ? ਹਾਂ। ਅੱਛਾ ਅੱਛਾ, ਸਹੀ ਹੋ ਗਿਆ।
ਗੱਲਾਂ ਤਾਂ ਤੁਸੀਂ ਸਾਫ ਸੁਥਰੀ। ਅੱਛਾ ਕੋਈ ਬੰਦਾ ਇਹ ਗੋਲੀ ਆਲੂ ਟੋਕ ਟੋਲਾ ਵਾ, ਕੋਈ ਰਾਸ਼ਨ ਕਹਿੰਦਾ, ਕੋਈ ਬੀ ਕਹਿੰਦਾ, ਸਾਨੂੰ ਸਟਾਕ ਕਰ ਦਿਓ ਇਰਫਾਨ ਭਾਈ, ਤੁਸੀਂ ਫਿਰ ਕੀ ਕਰੋਗੇ ਭਾਈ ਜੀ? ਉਹ ਆਵਣ ਮੇਰੇ ਕੋਲ, ਹਾਂਜੀ, ਆਪਦਾ ਜ਼ਿਮੀਦਾਰਾਂ ਕੋਲ ਲੈ ਕੇ ਜਾਣਾ ਮੇਰਾ ਕੰਮ ਹੈ, ਹਾਂਜੀ, ਮਾਲ ਪਸੰਦ ਕਰਨਾ ਉਹਨਾਂ ਦਾ ਕੰਮ ਹੈ। ਬਿਲਕੁਲ ਸਹੀ ਗੱਲ ਹੈ, ਜਿਹੜਾ ਜ਼ਿਮੀਦਾਰ ਉਹਨਾਂ ਨਾਲ ਕੋਈ ਵਾਧਾ ਘਾਟਾ ਕਰਦਾ ਪੈਸਿਆਂ ਦਾ, ਹਾਂਜੀ, ਉਹਦੀ ਜ਼ਿੰਮੇਵਾਰੀ ਆਪਾਂ ਲਵਾਂਗੇ। ਅੱਛਾ ਉਹਦੀ ਜ਼ਿੰਮੇਵਾਰੀ ਤੁਹਾਡੀ? ਹਾਂਜੀ, 30 ਰੁਪਏ ਬੋਰੀ ਦਾ ਕਮਿਸ਼ਨ ਆਪਾਂ ਲੈਣਾ ਹੈ। ਅੱਛਾ ਅੱਛਾ, ਬਾਕੀ ਮੁਕਣਾ ਮੁਕਾਮਣਾ ਸਭ ਕੁਝ ਉਹਨਾਂ ਦੇ ਸਾਹਮਣੇ ਹੋਏਗਾ। ਅੱਛਾ, ਇਹ ਨਹੀਂ ਹੋਏਗਾ ਵੀ ਯਾਰ ਮੈਂ ਜ਼ਿੰਮੇਦਾਰ ਕੋਲ 100 ਲਾਂ ਦਾ, ਕੋਈ 20 ਇਹਨਾਂ ਕੋਲ ਲਾਂ ਦਾ ਤੇ ਡਬਲ ਕਮਾਈ, ਉਹ ਆਪਾਂ ਕੰਮ ਨਹੀਂ ਕਰਨਾ। ਡਬਲ ਕਮਾਈ ਆਪਾਂ ਨਹੀਂ ਕਰਨੀ। ਇਹ ਬੰਦੇ ਆਉਂਦੇ ਨੇ ਵੀ ਜ਼ਿੰਮੇਦਾਰ ਉੱਥੇ ਮਾਲਕ ਉੱਥੇ ਬੈਠਾ, ਜ਼ਿੰਮੇਦਾਰ ਕੋਲ ਮਕਾ ਲਿਆ 100 ਘੱਟ, ਉਹਨਾਂ ਨੂੰ 100 ਵੱਧ ਦੱਸਿਆ। ਅੱਛਾ, ਇਹ ਕੰਮ ਨਹੀਂ ਆਪਾਂ ਕਰਨਾ, ਇਹ ਕੰਮ ਤੁਸੀਂ ਨਹੀਂ ਕਰਨਾ। ਹਾਂਜੀ, ਯਾਨੀ ਕਿ ਰਾਸ਼ਨ ਅਗਰ ਕੋਈ ਬੰਦਾ ਇੱਥੇ ਤੁਹਾਡੇ ਕੋਲ ਆ ਜਾਂਦਾ, ਹਾਂਜੀ, ਉਹਨਾਂ ਨੂੰ ਲੈ ਕੇ ਜਾਵਾਂਦਾ ਜ਼ਿੰਮੇਦਾਰਾਂ ਕੋਲੋਂ, ਉਹਨਾਂ ਨੂੰ ਪਸੰਦ ਕਰਾਵਾਂਦਾ, ਉਹਦੇ ਤੁਹਾਡਾ ਕੀ ਕਮਿਸ਼ਨ ਹੋਏਗਾ? 30 ਰੁਪਏ ਬੋਰੀ ਦੇ। 30 ਰੁਪਏ? ਹਾਂਜੀ, 30 ਰੁਪਏ ਬੋਰੀ ਦੇ ਹੋਏਗਾ। ਹਾਂਜੀ, ਸਹੀ ਹੈ। ਅਗਰ ਕੋਈ ਸਟੋਰ ਵੀ ਕਰਨਾ ਚਾਹੇ? ਸਟੋਰ ਵੀ ਕਰ ਸਕਦਾ, ਰਾਜ ਤੋਂ ਸਟੋਰ ਮੇਰੇ ਕੋਲ ਨੇ, 550 ਰੁਪਇਆ ਸਟੋਰ ਦਾ ਕਿਰਾਇਆ ਹੈ। ਅੱਛਾ, ਬਾਕੀ ਖਰੀਦਦਾਰੀ ਤੋਂ ਇਲਾਵਾ 550 ਰੁਪਇਆ ਕਿਰਾਇਆ, ਉਹਦੇ 'ਚ ਤੁਸੀਂ ਰੱਖ ਲਓ 6 ਮਹੀਨੇ, ਤੁਸੀਂ ਰੱਖ ਲਓ 2 ਮਹੀਨੇ, ਤੁਸੀਂ ਰੱਖ ਲਓ 3 ਮਹੀਨੇ। ਅੱਛਾ, ਆਲੂ ਜਾਨਵਰ ਖਵਾਉਣ ਤੇ ਹੋਰ ਉਸ ਤੋਂ ਇਲਾਵਾ ਕੋਈ ਆਫਰ ਕੋਈ ਦੇ ਰਿਹਾ ਜੀ? ਜਾਂ ਇਹੋ 7.5 ਰੁਪਏ ਤੇ ਦੇਣੀ? 7.5 ਰੁਪਏ? 7.5 ਰੁਪਏ ਜੀ। ਤੇ ਬੱਚਿਆਂ ਵਾਸਤੇ ਆਲੂ ਬੜੇ ਚੰਗੇ ਨੇ, ਆਲੂ ਪਾਓ ਤੇ ਫਾਇਦੇ ਉਠਾਓ, ਨਫੇ ਨਫੇ। ਅਗਰ ਕੋਈ ਤੁਹਾਡੇ ਨਾਲ ਮੁੱਟਾ ਮਾਰ ਲਵੇ ਉਵੇਂ ਬੋਰੀ ਦਾ ਤੋੜੇ ਦਾ, ਫਿਰ ਉਹਦੇ 'ਚ ਕੋਈ ਅਸੀਂ ਵਧਣ ਨਹੀਂ ਦਿਆਂਗੇ, ਮੁੱਟੇ ਦੇ ਹਿਸਾਬ ਨਾਲ। ਹਾਂਜੀ, ਇਹ ਲੈ ਜਾਣ 400 ਦੇ, 400 ਨੂੰ ਜਾਲੀ ਲੈ ਜਾਣ, ਮੁੱਟੇ ਹਿਸਾਬ ਦੇ ਕੋਈ ਲਵੇ 400 ਨੂੰ ਜਾਲੀ, ਉਹਦਾ ਵਜ਼ਨ ਦੀ ਗਰੰਟੀ ਹਾਂਜੀ ਹੋਵੇਗੀ ਕਿ ਨਹੀਂ? ਵਜ਼ਨ ਦੀ ਕੋਈ ਗਰੰਟੀ ਨਹੀਂ, ਲੇਕਿਨ ਜਾਲੀ ਪੂਰੀ ਭਰੀ ਹੋਏਗੀ। ਇਹ ਨਹੀਂ ਹੋਏਗਾ ਵੀ ਜਾਲੀ ਛੋਟੀ ਘੱਟ ਭਰੀ ਹੋਏ, ਜਾਲੀ ਫੁੱਲ ਹੋਏਗੀ। ਵਜ਼ਨ ਘੱਟ ਆਵੇ ਜ਼ਿਆਦਾ ਆਵੇ ਉਹਨਾਂ ਦਾ, ਵਜ਼ਨ ਘੱਟ ਵੱਧ ਆਵੇ ਉਹਨਾਂ ਦਾ ਹੋਵੇ, ਉਹਦੇ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ। ਗੱਲ ਇਵੇਂ ਨਾ, ਜੇ ਕਿਲੋ ਦੇ ਹਿਸਾਬ ਨਾਲ ਲਵਾਂਗੇ ਤਾਂ ਆਪਾਂ ਇੱਕ ਪਾਈਆ ਵੀ ਘੱਟ ਹੋਵੇ ਤੁਹਾਨੂੰ ਜ਼ਿੰਮੇਦਾਰ ਹੋਵੇ। ਅੱਛਾ, ਕਿਲੋ ਹਿਸਾਬ ਜੇਕਰ ਰੁਪਈਆ ਇੱਕ ਪਾਈਆ ਵੀ ਘੱਟ ਉਹਨੂੰ ਜ਼ਿੰਮੇਦਾਰ ਹੋਵੇ ਇਰਫਾਨ ਭਾਈ। ਅੱਛਾ, ਪੈਸੇ ਦੀ ਕੀ ਰੂਟੀਨ ਹੋਏਗੀ? ਪੈਸੇ ਪਈ ਜਾਣ, ਜਿਹੜੇ ਬੰਦੇ ਨੇ ਮਾਲ ਲੈਣਾ ਹੈ ਹਾਂਜੀ, ਉਹ ਤਕਰੀਬਨ ਮਾਲਦੇ ਨੇ ਤੋੜੇ ਤੇ ਮਾਰ ਰਹੇ ਨੇ 460 ਰੁਪਈਏ। ਹਾਂਜੀ, 400 ਦੇ ਹਿਸਾਬ ਨਾਲ ਪੈਸੇ ਗੱਲ ਦੇਣ, ਬਕਾਇਆ ਜਿਲੇ ਗੱਡੀ ਲੋਡ ਹੋ ਜਾਏ ਜੋਲੇ ਪੈਸੇ ਗੱਲ ਜੀ, ਅਗਰ ਵਧੇ ਤਾਂ ਵਾਪਸ ਹੋ ਜਾਂਦੇ ਉਸੇ ਗੱਡੀ ਵਾਲੇ ਡਰਾਈਵਰ ਨੂੰ ਮਿਲ ਜਾਂਦੇ। ਨਹੀਂ, ਤਰੀਕਾ ਕਰ ਰਹੀਆਂ ਨਹੀਂ ਕਿ ਪਹਿਲਾਂ ਐਡਵਾਂਸ ਦੇ ਉਹਨੂੰ ਬਿਆਨਾ ਕਰਨ, ਜਦੋਂ ਗੱਡੀ ਲੋਡ ਹੁੰਦੀ ਹੈ ਉਹ ਆਨਲਾਈਨ ਤੁਹਾਡੇ ਅਕਾਊਂਟ ਟ੍ਰਾਂਸਫਰ ਕਰਨ। ਹਾਂਜੀ, ਇਹਨਾਂ ਗੱਲ ਹੈ ਤਾਂ ਕਿ ਵਧਣ ਵੀ ਉਹਨਾਂ ਸਾਹਮਣੇ ਚਲਾ ਜਾਵੇ, ਅਗਰ ਇੱਥੇ ਆਵਣ ਤੇ ਇੱਥੇ ਆਦ ਲੈ ਸਕਦੇ ਨੇ। ਹਾਂਜੀ, ਸਹੀ ਹੋ ਗਿਆ ਜੀ, ਗੱਲਾਂ ਬੜੀਆਂ ਸੋਹਣੀਆਂ ਕੀਤੀਆਂ ਨੇ ਭਾਈ ਇਰਫਾਨ ਨੇ। ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰੋ, ਕਮੈਂਟਸ ਕਰੋ, ਸ਼ੇਅਰ ਕਰੋ, ਦੁਆਵਾਂ 'ਚ ਯਾਦ ਰੱਖੋ। ਹੁਣ ਦਿਓ ਆਪਦੇ ਭਰਾ ਨੂੰ ਇਜਾਜ਼ਤ। ਅਸਲਾਮ ਅਲੈਕੁਮ ਵਰਹਮਤੁਲਾਹਿ ਵਬਰਕਾਤੁ। ਪਾਕਿ